अखबार हाजिर है। मैं हरिंकू चौधरी ते मैं रूबी कौशल। प्रोग्राम अखबार हाजिर दे विच तुहाडा सब दा बहुत बहुत स्वागत है। इस प्रोग्राम के जरिए साडी कोशिश हुंदी है कि तुहानू अखबारां दीआं मुख्य सुर्खियां तो असीं रूबरू करवाईए, क्योंकि अखबारां दे विच बहुत सारियां इस तरह दीआं खबरां हुंदीआं हैं, खास करके मुख्य पन्ने ते जिहड़ियां तुहाडे नाल तुहाडे समाज दे नाल सूबे दे नाल देश दे नाल विदेश दे नाल वी जुड़ियां हुंदीआं ते किते ना किते सानू प्रभावित ओह जरूर करदीआं ने। ते साडा इत्थे फर्ज़ बणदा है कि इस प्रोग्राम दे जरिए तुहानू हर उस मुख्य खबर दे नाल रूबरू करवाया जावे जिहड़ी तुहाडे नाल जुड़ी हुई है। बिल्कुल मैम, तुसीं पहले दस दित्ता है कि अखबार दीआं सारीआं सुर्खियां तुहाडे ते तुहाडे समाज के नाल जुड़िया होंदिया ते साडे नाल जुड़िया होंदिया ने, पर कई बार साडे अखों ओले जिहड़ियां रह जांदियां ने या बिजी शड्यूल साडा इन्ना कु हो गया कि असीं उन्हां नूं विस्थार पूर्वक है जिहड़ा नहीं पढ़ सकदे। मैम, जे पहली ही खबर की गल करिए तो हैगी है प्रधानमंत्री मोदी 9 नूं करनगे करतारपुर लांघे का उद्घाटन। जी बिल्कुल, क्योंकि काफ़ी दिनों तो खबरें ये आ रही सीगियां कि प्रधानमंत्री जिहड़े हैगे आ 9 नूं करतारपुर लांघे का उद्घाटन करनगे। बिल्कुल, इस खबर का फाइनली जिहड़ा एक फाइनलाइज जिथे कर दिता जाता है, एक बयान जिहड़ा फाइनल बयान आउंदा हुंदा है वह आ चुका है ते कन्फर्म हैगा है कि 9 नूं प्रधानमंत्री पीएम मोदी जिहड़े हैगे है वह आके करतारपुर लांघे का साडे वाले पासे उद्घाटन करनगे। चंगी गल है, उत्थे इस दे नाल ही सुल्तानपुर लोधी भी जाणगे, उत्थे दे जिहड़े प्रोग्राम है उन्हां दे विच भी शिरकत करनगे ते अपने जिहड़ी संगतां हैगियां उन्हां नूं संबोधित भी करनगे, अपने बयान भी उत्थे देणगे। गल इत्थे रूबी इह उठती है कि जदों भी कोई इस तरह दा धार्मिक काम हुंदा है, भावें सिख धर्म दा होवे, हिंदू दा होवे या किसे वी होर धर्म दा होवे, उदों इन्हां दे विच सियासत क्यों कुछ जांदी है? बिल्कुल भी इह फर्ज नहीं बणदा किसे वी लीडर दा या किसे वी सियासी पार्टी दा, ईवन प्रधानमंत्री दा तां बिल्कुल भी नहीं बणदा, क्योंकि देश दा प्रधानमंत्री सारे देश नूं इक करके चले ही एक्चुअल च प्रधान ग्रुप लीडर जड़े वही हुंदे ने। जी बिल्कुल, बट इत्थे आपां देखदे हुंने आ कि पीएम मोदी वालों बहुत बार यही कोशिश की जाती है हिंदुता उन्हें अगे लैके जाना ये वो करना, मतलब इस तरह दीआं विचारधारावां उन्हां दीआं बहुत बार सामने आईआं हैं। इत्थे ये गल मैं इस करके कह रही हूँ क्योंकि खबर यह भी लगी है कि वह जिहड़ी पंजाब सरकार वालों स्टेज तैयार की गई है उसके उत्ते नहीं जाणगे। या तो दो स्टेज, पहली गल तो लगन का इतने मतलब ही नहीं बनता सीगा, साझा प्रोग्राम होना सीगा, गुरु नानक देव जी की खुद की यही सिक्ख्या दी गई है कि एक मतलब एकता का संदेश उन्होंने वालों दिता गया है तो उसे फॉलो करने की बजाय ये लोग वख वख स्टेजा उत्थे ला रहे हैं। चलो लग भी गई तो पीएम मोदी का देश के दे लीडर होने के नाते या देश के दे प्रधानमंत्री होने के नाते उन्होंने तो यही फर्ज बनता सीगा ना, भी पहली गल तो किसी भी तरीके मनाया जाए पंजाब सरकार को श्रोमणी कमेटी या जिन्होंने भी वख वख स्टेजा उत्थे लाने का प्रोग्राम बनाया कि उन्होंने एक ही मंच से इकट्ठा किया जाए, जेकर नहीं किया गया तो फिर जिहड़ी इदां दी तां स्टेज श्रोमणी कमेटी दी है, इदां दी स्टेज फिर पंजाब सरकार दी होई ना, तां पीएम मोदी दा इत्थे इही फर्ज बनदा है कि उन्हां नूं दोवां स्टेजां ते जिहड़ियां वी स्टेजां उत्थे लगियां या जिहड़े वी प्रोग्राम उत्थे उलीके गए ने उन्हां दे विच ओह शिरकत करन। बट खबरां सिर्फ इही आ रहियां ने कि ओह सिर्फ उन्हां दा जिहड़ा श्रोमणी कमेटी वल्लों उत्थे स्टेज लाई गई है उसे ते जाणगे, पंजाब सरकार वल्लों लाए गए स्टेज ते ओह नहीं जाणगे। बिल्कुल मैम, इह जिहड़ा तुसीं गल कीती है इह सुखबीर बादल वल्लों जिहड़ा बयान दित्ता गया, उन्हां दी मीटिंग होई सी उस दे विच उन्हां ने इह फैसला लिया है कि मोदी उत्थे ही जाणगे, पंजाब सरकार की जी स्टेज लगेगी उत्थे वह नहीं जाएंगे। तो उस दिन ही मैम तुसी गल की है कि दो आपस दे विच पंजाब सरकार ते श्रोमणी कमेटी का ही मेल नहीं खा रहे है ना, पर आपां एक पासे गल कर रहे हैं दो देशों के मिलाप की कि करतारपुर लांघा खुलेगा पाकिस्तान और भारत एक होंगे, पर यह तो कुछ स्थिति होर ही नज़र आ रही है, दोनों देश तो एक की होने तो अपने पंजाब की ही गल तो श्रोमणी कमेटी ही एक नहीं हो रही, क्योंकि यह कोशिश भी बड़े लंबे समय तो चल रही है जदों तो करतारपुर लांघे का निर्माण अखीरले पड़ाव से चल रहा है, उदों तो एक सूची तैयार की गई सी श्रोमणी कमेटी वालों कि किहड़े किहड़े प्रोग्राम जिहड़े है किस तरह के नाल होणगे, एक फाइनल सूची जिहड़ी हैगी है। तो इधर अकाल तख्त के सारे फैसले जिहड़े हैगे वह कैप्टन अमरिंदर सिंह वालों छड्ड दिए गए थे कि वह जिवें कहणगे जिस तरह के समागम वह कहणगे उसी तरीके दे नाल किते जाणगे। रूबी एक कोशिश जिहड़ी सी किसी भी पक्षों की गई होवे भावें कि स्टेज जिहड़ी है वह एको ही लगनी चाहिए और चंगी कोशिश सी, काफ़ी लंबे समय तक मीटिंगां भी हुई सी, अकाल तख्त दी मीटिंगां भी हुई सी, श्रोमणी कमेटी की मीटिंग भी हुई सी, बादल परिवार जिहड़ा हैगा उन्हां दे अपने विचार सीगे, पंजाब सरकार दे अपने विचार सीगे, हर किसी ने अपने अपने पक्ष जरूर रखे, पर एंड की होया एंड यही होया कि उन्हां दी सहमति जिहड़ी हैगी है वह नहीं बनी, उही कारण हैगा कि हुण स्टेजा जिहड़ियां हैगियां वह वख वख मतलब लग रही हैं, जिहड़े गुरु नूं लैके जिहड़ी गुरु की सिक्ख्या है आपां कहिंदे हुंदे आ कि अगे लैके चलीए या सारिआं नूं देनी चाहीदी है या हर पासे उही गल्लां हो रही ने कि बहुत वड्डा मौका जिहड़ा हैगा वह गुरु नानक देव जी का 550वां प्रकाश पुरब आ रहा है, उस मौके ते चंगी गल तो यही होंगी जे स्टेज इको होंगी, प्रोग्राम जिहड़े हैगे आ वह सारयां दी सहमति दे नाल इको स्टेज ते होंगे जी बिल्कुल, फिर तो वधिया हुंदा, पर चलो जो भी हैगी है चंगी गल सिर्फ सारयां दे लई यही हैगी है कि गुरु नानक देव जी का 550वां प्रकाश पुरब आ रहा है जिहड़ा फाइनली उद्घाटन 9 नवंबर नूं होण जा रहा है, ते सिख श्रद्धालुआं दी चिरां दी लंबी इच्छा जिहड़ी सीगी ख्वाहिश जिहड़ी सीगी
ਫਾਈਨਲੀ ਪੂਰੀ ਹੋਣੀ ਹੈ ਜੀ ਬਿਲਕੁਲ ਮੈਮ ਇਸ ਦੇ ਨਾਲ ਹੀ ਖਬਰ ਦੀ ਗੱਲ ਕਰ ਲਈ ਅਗਲੀ ਦੀ ਤਾਂ ਉਹ ਹੈਗੀ ਹੈ ਕੈਪਟਨ ਵੱਲੋਂ ਹੈ ਜਿਹੜਾ ਕਰਤਾਰਪੁਰ ਲਾਂਘੇ ਦਾ ਨਿਰਮਾਣ ਕਾਰਜ ਦਾ ਜਾਇਜ਼ਾ ਵੀ ਜਿਹੜਾ ਕੱਲ੍ਹ ਲਿਆ ਗਿਆ ਜੀ ਬਿਲਕੁਲ ਬੀਤੇ ਦਿਨੀ ਆਪਾਂ ਜਦੋਂ ਖਬਰ ਕਰ ਰਹੇ ਸੀਗੇ ਇਸੇ ਪ੍ਰੋਗਰਾਮ ਦੇ ਜ਼ਰੀਏ ਉਦੋਂ ਇਹ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਵੱਲੋਂ ਜਾਇਜ਼ਾ ਉਸ ਟਾਈਮ ਲਿਆ ਜਾ ਰਿਹਾ ਸੀਗਾ ਅੱਜ ਦੀ ਖਬਰ ਦੀ ਆਪਾਂ ਗੱਲ ਕਰਾਂਗੇ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਗਿਆ ਦੂਰਬੀਨ ਰਾਹੀਂ ਉਹਨਾਂ ਨੇ ਦਰਸ਼ਨ ਵੀ ਉੱਥੇ ਗੁਰਦੁਆਰਾ ਸਾਹਿਬ ਦੇ ਕੀਤੇ ਅਤੇ ਉਹਨਾਂ ਨੇ ਫਿਰ ਤੋਂ ਤਸੱਲੀ ਇਹੀ ਪ੍ਰਗਟਾਈ ਹੈਗੀ ਹੈ ਕਿ ਕੰਮ ਜਿਹੜਾ ਕਰਤਾਰਪੁਰ ਲਾਂਘੇ ਦਾ ਬਾਕੀ ਬਚਿਆ ਹੈਗਾ ਉਹ ਪੂਰਾ ਹੋ ਜਾਏਗਾ ਜਿਹੜਾ ਤੈਅ ਸਮਾਂ ਦਿੱਤਾ ਗਿਆ ਮੈਨੂੰ ਨਹੀਂ ਲੱਗਦਾ ਰੂਪੀ ਜੇ ਪਰਸਨਲੀ ਮੈਂ ਦੇਖਾਂ ਕਿ ਇਹ ਕੰਮ ਜਿਹੜਾ ਹੈ ਉਦੋਂ ਤੱਕ ਪੂਰਾ ਹੋ ਜਾਵੇਗਾ ਕਿਉਂਕਿ ਕਾਫੀ ਕੰਮ ਜਿਹੜਾ ਹੈਗਾ ਉਹ ਹਾਲੇ ਵੀ ਚੱਲ ਰਿਹਾ ਹੈਗਾ ਮਾਫ਼ ਕਰਨਾ ਮੈਮ ਤੁਹਾਨੂੰ ਵਿੱਚ ਰੋਕ ਰਹੀ ਹਾਂ ਪਰ ਜਿਹੜੀ ਗੱਲ ਤੁਸੀਂ ਕਹੀ ਹੈ ਸੁਰਖੀ ਦੇ ਵਿੱਚ ਵੀ ਇਸੇ ਤਰ੍ਹਾਂ ਇਹਨਾਂ ਨੇ ਪ੍ਰਗਟ ਕੀਤੀ ਉਹਨਾਂ ਨੇ ਕਿਹਾ ਕਹਿੰਦੇ 31 ਅਕਤੂਬਰ ਤੱਕ ਕਰਤਾਰਪੁਰ ਲਾਂਘੇ ਦਾ ਕੰਮ ਮੁਕੰਮਲ ਕਰਨ ਦਾ ਦਾਅਵਾ ਨਹੀਂ ਹੋਇਆ ਪੂਰਾ ਬਿਲਕੁਲ ਕਿਉਂਕਿ ਹੋ ਵੀ ਨਹੀਂ ਸਕਦਾ ਅੱਗੇ ਵੀ ਨਹੀਂ ਹੋ ਸਕਦਾ ਜਦੋਂ ਲਾਂਘਾ ਖੁੱਲ ਜਾਵੇਗਾ ਸ਼ਰਧਾਲੂ ਉੱਥੇ ਜਾਣ ਲੱਗ ਜਾਣਗੇ ਉਦੋਂ ਵੀ ਇਹ ਕੰਮ ਚੱਲਦਾ ਰਹੇਗਾ ਹਾਲਾਂਕਿ ਇਹ ਕੋਈ ਵੱਡੀ ਉਹ ਹੈ ਨਹੀਂ ਦਿੱਕਤ ਕੋਈ ਨਾ ਸਾਈਡ ਬਾਈ ਸਾਈਡ ਕੰਮ ਜਿਹੜਾ ਉਹ ਚੱਲੀ ਜਾਊਗਾ ਬਟ ਦਾਅਵਿਆਂ ਦੀ ਇੱਥੇ ਗੱਲ ਜ਼ਰੂਰ ਕਰਾਂਗੇ ਜਦੋਂ ਵੀ ਮੁੱਖ ਮੰਤਰੀ ਖੁਦ ਕੈਪਟਨ ਅਮਰਿੰਦਰ ਸਿੰਘ ਉੱਥੇ ਗਏ ਨੇ 2-3 ਵਾਰ ਗਏ ਨੇ ਬਾਕੀ ਜਿਹੜੇ ਮੰਤਰੀ ਕੈਬਨਿਟ ਮੰਤਰੀ ਉਹ ਵੀ ਉੱਥੇ ਜਾਂਦੇ ਰਹੇ ਤੇ ਬਾਰ ਬਾਰ ਹਰ ਕੋਈ ਆ ਕੇ ਇਹੀ ਗੱਲ ਕਹਿੰਦਾ ਸੀਗਾ ਕਿ ਕੰਮ ਜਿਹੜਾ ਹੈਗਾ ਉਹ ਬਹੁਤ ਪ੍ਰਗਤੀ ਦੇ ਨਾਲ ਚੱਲ ਰਿਹਾ ਹੈਗਾ ਤੇ ਬਿਲਕੁਲ ਐਂਡ ਵਾਲੇ ਪੜਾਅ ਤੇ ਚੱਲ ਰਿਹਾ ਹੈਗਾ ਪਰ ਇਦਾਂ ਦਾ ਕੁਝ ਨਹੀਂ ਆਪਾਂ ਨੂੰ ਵੀ ਪਤਾ ਸੀਗਾ ਕਿ ਈਵਨ ਪਾਕਿਸਤਾਨ ਵਾਲੇ ਪਾਸੇ ਆਪਣੇ ਨਾਲੋਂ ਕਿਤੇ ਵੱਧ ਤੇਜ਼ੀ ਦੇ ਨਾਲ ਕੰਮ ਜਿਹੜਾ ਉਹ ਚੱਲਿਆ ਤੇ ਉਹਨਾਂ ਨੇ ਮੁਕੰਮਲ ਵੀ ਆਲਮੋਸਟ ਕਰ ਲਿਆ ਤੇ ਉਹ ਕਰ ਵੀ ਲੈਣਗੇ ਬਿਲਕੁਲ ਠੀਕ ਹੈ ਉਹਨਾਂ ਦੇ ਵੱਲੋਂ ਇਹ ਤਸੱਲੀ ਜ਼ਰੂਰ ਹੈ ਕਿਉਂਕਿ ਉਹਨਾਂ ਨੇ ਬਹੁਤ ਵਾਰ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਹੈ ਕਰਤਾਰਪੁਰ ਲਾਂਘੇ ਦੀ ਸਾਂਝੀਆਂ ਕੀਤੀਆਂ ਜਿਸ ਤੋਂ ਸਾਫ਼ ਨਜ਼ਰ ਆ ਰਿਹਾ ਹੁੰਦਾ ਕਿ ਉਹਨਾਂ ਦਾ ਕੰਮ ਜਿਹੜਾ ਕਿੰਨਾ ਹੱਦ ਤੱਕ ਮੁਕੰਮਲ ਉੱਥੇ ਹੋ ਗਿਆ ਸਾਡੇ ਵਾਲੇ ਪਾਸੇ ਬਹੁਤ ਸਾਰੀਆਂ ਅੜਿਕਾਂ ਬਹੁਤ ਵਾਰ ਪਈਆਂ ਨੇ ਚਾਹੇ ਉਹ ਕੇਂਦਰ ਸਰਕਾਰ ਵੱਲੋਂ ਹੋਵੇ ਜਾਂ ਕਿਸੇ ਵੀ ਉੱਥੇ ਮਜ਼ਦੂਰਾਂ ਦੀ ਹੜਤਾਲ ਹੋਵੇ ਜਾਂ ਤਕਨੀਕੀ ਪ੍ਰੋਬਲਮ ਹੋਵੇ ਜਾਂ ਮੌਸਮ ਨਾਲ ਸੰਬੰਧਿਤ ਕੋਈ ਬਿਲਕੁਲ ਜਦੋਂ ਬਾਰਿਸ਼ ਦੇ ਸਮਾਂ ਸੀਗਾ ਉਦੋਂ ਵੀ ਕੰਮ ਰੁਕਿਆ ਸੀਗਾ ਰੋੜੀ ਬਜਰੀ ਨਾ ਹੋਣ ਕਰਕੇ ਵੀ ਕੰਮ ਰੁਕਿਆ ਸੀਗਾ ਬਹੁਤ ਸਾਰੇ ਇਦਾਂ ਦੇ ਕਾਰਨ ਸੀਗੇ ਜਦੋਂ ਲੰਬਾ ਸਮਾਂ ਜਿਹੜਾ ਕੰਮ ਹੈ ਉਹ ਨਹੀਂ ਹੋ ਸਕਿਆ ਤੇ ਉਹੀ ਕਾਰਨ ਹੈਗਾ ਕਿ ਹੁਣ ਜਦੋਂ ਬਾਰ ਬਾਰ ਇਹ ਦਾਅਵੇ ਕੀਤੇ ਗਏ ਸੀਗੇ ਇੱਕ ਵਾਰ ਨਹੀਂ ਬਲਕਿ ਪਤਾ ਨਹੀਂ ਕਿੰਨੀ ਵਾਰ ਇਹੀ ਗੱਲ ਕਹੀ ਗਈ ਸੀਗੀ ਕਿ 31 ਅਕਤੂਬਰ ਤੱਕ ਕੰਮ ਮੁਕੰਮਲ ਹੋ ਜਾਏਗਾ ਕਰਤਾਰਪੁਰ ਲਾਂਘੇ ਦਾ ਸਾਡੇ ਵਾਲੇ ਪਾਸੇ ਕੰਮ ਜਿਹੜਾ ਹੈਗਾ ਉਹ 100% ਮੁਕੰਮਲ ਹੋ ਜਾਵੇਗਾ ਜੋ ਕਿ ਨਹੀਂ ਹੋਇਆ ਕਿਸ ਦੀ ਕਮੀ ਇੱਥੇ ਨਜ਼ਰ ਆਉਂਦੀ ਹੈ ਸਾਫ਼ ਸਾਫ਼ ਭਾਵੇਂ ਉਹ ਕੇਂਦਰ ਹੈ ਉਹ ਵੀ ਜ਼ਿੰਮੇਵਾਰ ਹੈ ਪੰਜਾਬ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਜੋ ਵੀ ਜ਼ਿੰਮੇਵਾਰ ਹੈਗੇ ਆ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਉਸ ਵੇਲੇ ਸਮਝਣੀ ਚਾਹੀਦੀ ਸੀਗੀ ਨਾ ਕਿ ਉੱਥੇ ਬਿਆਨਬਾਜ਼ੀ ਕਰਨ ਦੀ ਲੋੜ ਸੀਗੀ ਜਦੋਂ ਤੁਸੀਂ ਉੱਥੇ ਪ੍ਰੀਖਣ ਕਰਨ ਜਾਂਦੇ ਹੋ ਨਿਰੀਖਣ ਕਰਨ ਜਾਂਦੇ ਹੋ ਕੰਮ ਦਾ ਜਾਇਜ਼ਾ ਲੈਣ ਜਾਂਦੇ ਹੋ ਤਾਂ ਐਕਚੁਅਲੀ ਤੁਸੀਂ ਕਰਕੇ ਕੀ ਆਉਂਦੇ ਹੋ ਆ ਕੇ ਸਿਰਫ ਤੁਸੀਂ ਬਿਆਨਬਾਜ਼ੀ ਕੈਮਰਿਆਂ ਦੇ ਸਾਹਮਣੇ ਇਹ ਗੱਲ ਬਾਰ ਬਾਰ ਬੋਲਦੇ ਹੁੰਦੇ ਹੋ ਕਿ ਇਸ ਇੰਨਾ ਕੰਮ ਪੂਰਾ ਹੋ ਗਿਆ 90% ਕੰਮ ਪੂਰਾ ਹੋ ਗਿਆ ਸਾਡਾ ਉਹਨਾਂ ਦੇ ਨਾਲੋਂ ਵੀ ਮਤਲਬ ਤੁਸੀਂ ਕੰਪੀਟੀਸ਼ਨ ਲਾ ਰੱਖੇ ਕਿ ਉਹਨਾਂ ਦੇ ਨਾਲੋਂ ਪਹਿਲਾਂ ਪੂਰਾ ਕਰਨਾ ਹੈ ਜਾਂ ਸਿਆਸਤ ਪੂਰੀ ਤਰ੍ਹਾਂ ਇਹਨਾਂ ਦੀ ਬਖੀ ਹੋਈ ਹੈ ਪਾਕਿਸਤਾਨ ਨਾਲ ਕੰਮ ਪਹਿਲਾਂ ਪੂਰਾ ਕਰਨਾ ਜਾਂ ਨਹੀਂ ਕਰਨਾ ਇਹ ਗੱਲ ਥੋੜੀ ਸੀਗੀ ਗੱਲ ਤਾਂ ਇਹੀ ਸੀਗੀ ਨਾ ਕਰਤਾਰਪੁਰ ਲਾਂਘਾ ਉਦਘਾਟਨ ਤੋਂ ਪਹਿਲਾਂ ਜਦੋਂ ਤੱਕ ਖੁੱਲਣਾ ਜੀ 9 ਨਵੰਬਰ ਤੋਂ ਪਹਿਲਾਂ ਸਾਰਾ ਕੰਮ ਜਿਹੜਾ ਹੈਗਾ ਉਹ ਮੁਕੰਮਲ ਹੋਣਾ ਚਾਹੀਦਾ ਹੈ ਗੱਲ ਤਾਂ ਇਹੀ ਚੱਲ ਰਹੀ ਸੀਗੀ ਨਾ ਪਰ ਇਸ ਗੱਲ ਨੂੰ ਹਮੇਸ਼ਾ ਦੀ ਤਰ੍ਹਾਂ ਉਹੀ ਦੋਵਾਂ ਦੇਸ਼ਾਂ ਦੀ ਰਾਜਨੀਤੀ ਵਿੱਚ ਲੈ ਕੇ ਉਸ ਜਾਂ ਫਿਰ ਕੇਂਦਰ ਨੂੰ ਮੁੱਦਾ ਬਣਾ ਕੇ ਜਾਂ ਵਿਰੋਧੀ ਪਾਰਟੀਆਂ ਨੂੰ ਨਿਸ਼ਾਨਾ ਬਣਾ ਕੇ ਉੱਥੇ ਸਾਰੀ ਗੋਲਮੋਲ ਕਰਕੇ ਇਸੇ ਦੇ ਬਾਰ ਬਾਰ ਜਿਹੜੀਆਂ ਪਾਰਟੀਆਂ ਉਹ ਖੇਲਦੀਆਂ ਰਹਿੰਦੀਆਂ ਨੇ ਤੇ ਐਕਚੁਅਲ ਮੁੱਦੇ ਤੋਂ ਹਮੇਸ਼ਾ ਦੀ ਤਰ੍ਹਾਂ ਭਟਕਦੀਆਂ ਨੇ ਬਿਲਕੁਲ ਇਸ ਦੇ ਨਾਲ ਹੀ ਅਗਲੀ ਖਬਰ ਦੀ ਗੱਲ ਕਰ ਲਈ ਸਿਆਸਤ ਦੀ ਗੱਲ ਕੀਤੀ ਸੀ ਕਿ ਸਿਆਸਤਬਾਜ਼ੀ ਹੈ ਜਿਹੜੀ ਇਸ ਦੇ ਕਰਤਾਰਪੁਰ ਲਾਂਘੇ ਨੂੰ ਲੈ ਕੇ ਹੋ ਰਹੀ ਹੈ ਉਸ ਨਾਲ ਸੰਬੰਧਿਤ ਖਬਰ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਪੰਜਾਬ ਕਾਂਗਰਸ ਵੱਲੋਂ ਵੱਖਰੋ ਵੱਖਰੇ ਜਿਹੜੇ ਸੁਰ ਹੈ ਨਜ਼ਰ ਆ ਰਹੇ ਨੇ ਜੀ ਬਿਲਕੁਲ ਕਿਉਂਕਿ ਸੁਨੀਲ ਜਾਖੜ ਨੇ ਸਾਫ਼ ਤੌਰ 'ਤੇ ਇਹ ਕਿਹਾ ਕਰਤਾਰਪੁਰ ਲਾਂਘੇ ਦਾ ਕ੍ਰੈਡਿਟ ਜਿਹੜਾ ਹੈਗਾ ਉਹ ਨਵਜੋਤ ਸਿੰਘ ਸਿੱਧੂ ਨੂੰ ਜਾਣਾ ਚਾਹੀਦਾ ਵਾਕਈ ਜਾਣਾ ਵੀ ਚਾਹੀਦਾ ਕਿਉਂਕਿ ਇਹ ਸਾਨੂੰ ਵੀ ਪਤਾ ਹੈ ਕਿ ਜਦੋਂ ਕਰਤਾਰਪੁਰ ਲਾਂਘੇ ਦੀ ਦੁਬਾਰਾ ਗੱਲ ਚੱਲੀ ਸੀਗੀ ਦੁਬਾਰਾ ਜਦੋਂ ਪਹਿਲਕਦਮੀ ਕੀਤੀ ਗਈ ਸੀਗੀ ਉਹ ਨਵਜੋਤ ਸਿੰਘ ਸਿੱਧੂ ਵੱਲੋਂ ਕੀਤੀ ਗਈ ਸੀ ਜਦੋਂ ਇਮਰਾਨ ਖਾਨ ਦੇ ਸਹੁੰ ਚੁੱਕ ਸਮਾਗਮ ਵਿੱਚ ਉਹ ਗਏ ਸੀਗੇ ਉਦੋਂ ਉਹਨਾਂ ਨੇ ਇਸਦਾ ਦੁਬਾਰਾ ਉੱਥੇ ਜ਼ਿਕਰ ਕੀਤਾ ਉਹਨਾਂ ਦੇ ਮਤਲਬ ਦੋਸਤ ਵੀ ਨੇ ਉਹਨਾਂ ਦੇ ਕ੍ਰਿਕਟਰ ਦੇ ਟਾਈਮ ਉਸ ਵੇਲੇ ਵੀ ਖਿਡਾਰੀ ਵੀ ਨੇ ਤੇ ਉਹਨਾਂ ਦੀ ਚੰਗੀ ਦੋਸਤੀ ਦਾ ਹੀ ਇਹ ਕਾਰਨ ਸੀਗਾ ਤੇ ਕਾਫੀ ਹੱਦ ਤੱਕ ਫਰਕ ਤਾਂ ਦੇਖੋ ਰੂਬੀ ਪੈਂਦਾ ਹੀ ਹੈ ਜਦੋਂ ਕੋਈ ਵੀ ਕਿਸੇ ਦੇਸ਼ ਦੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਤੁਹਾਡੇ ਦੋਸਤ ਨੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਸੰਬੰਧ ਤੁਹਾਡੇ ਨਾਲ ਨੇ ਤਾਂ ਤੁਹਾਡੀ ਗੱਲ ਹੋਰ ਆਸਾਨੀ ਦੇ ਨਾਲ ਉੱਥੇ ਸਮਝਣ ਚ ਵਿੱਚ ਮਤਲਬ ਉਸ ਇੱਕ ਉਸਦਾ ਫਾਇਦਾ ਹੈ ਨਾ ਨਵਜੋਤ ਸਿੰਘ ਸਿੱਧੂ ਉਦੋਂ ਉੱਥੇ ਗਏ ਸੀਗੇ ਉਹਨਾਂ ਨੇ ਗੱਲ ਆਪਣੀ ਇੱਕ ਚੰਗੇ ਤਰੀਕੇ ਨਾਲ ਰੱਖੀ ਹੋਣੀ ਹੈ ਕਿਉਂਕਿ ਕੋਸ਼ਿਸ਼ਾਂ ਤਾਂ ਪਹਿਲਾਂ ਵੀ ਕੀਤੀ ਗਈ ਸੀਗੀ ਕਰਤਾਰਪੁਰ ਲਾਂਘੇ ਨੂੰ ਖੋਲ੍ਹਣ ਦੀ ਬਹੁਤ ਵਾਰ ਕੀਤੀ ਗਈ ਸੀਗੀ ਕਾਂਗਰਸ ਪਾਰਟੀ ਵੱਲੋਂ ਵੀ ਕੀਤੀ ਗਈ ਸੀਗੀ ਹਮੇਸ਼ਾ ਇਹ ਗੱਲ ਜਦੋਂ ਵੀ ਤੁਰਨ ਲੱਗਦੀ ਹੈ ਕਿਸੇ ਨਾ ਕਿਸੇ ਕਾਰਨ ਕਰਕੇ ਉਹ ਗੱਲ ਹਮੇਸ਼ਾ ਵਿੱਚ ਰਹੇਗੀ ਤੇ ਕਦੇ ਵੀ ਇਹ ਕਰਤਾਰਪੁਰ ਲਾਂਘਾ ਪਾਸੇ ਕਰਕੇ ਰੱਖ ਦਿੱਤੀ ਗਈ ਸੀ ਖੁੱਲ੍ਹਣ ਦਾ ਹੁਣ ਤਾਂ ਲਗਭਗ ਪੂਰਾ ਹੀ ਹੋ ਚੁੱਕਿਆ ਤੇ ਉਦੋਂ ਤਾਂ ਗੱਲ ਵੀ ਸਿਰੇ ਤੱਕ ਨਹੀਂ ਚੜ੍ਹਦੀ ਸੀਗੀ
ਉਹਨਾਂ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਬਾਰੇ ਕੋਈ ਵੀ ਤਰ੍ਹਾਂ ਦਾ ਬਿਆਨ ਜਿਹੜਾ ਹੈਗਾ ਉਹ ਸਾਹਮਣੇ ਨਹੀਂ ਆਇਆ। ਕੈਪਟਨ ਅਮਰਿੰਦਰ ਸਿੰਘ ਨੂੰ ਜਦੋਂ ਪੁੱਛਿਆ ਗਿਆ ਨਵਜੋਤ ਸਿੰਘ ਸਿੱਧੂ ਬਾਰੇ, ਉਹਨਾਂ ਨੇ ਨੋ ਕਮੈਂਟਸ ਕਹਿ ਕੇ ਗੱਲ ਖਤਮ ਕਰ ਦਿੱਤੀ, ਕਿਉਂਕਿ ਇਸ ਗੱਲੋਂ ਕੀ ਸਾਬਿਤ ਹੁੰਦਾ ਕਿ ਹਾਲੇ ਵੀ ਉਹਨਾਂ ਦਾ ਉਨਾ ਹੀ ਸਖ਼ਤ ਰੁੱਖ ਜਿਹੜਾ ਹੈਗਾ ਉਹ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਹੈਗਾ। ਕਾਰਨ ਚਾਹੇ ਜੋ ਵੀ ਰਹੇ ਹੋ, ਉਹਨਾਂ ਦੀ ਪਾਰਟੀ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਇੰਨੀ ਪੁੱਛ ਪ੍ਰਤੀਤ ਨਾ ਰਹੀ ਹੋ ਨਵਜੋਤ ਸਿੰਘ ਸਿੱਧੂ ਦੀ ਨਾਰਾਜ਼ਗੀ ਦਾ ਕਾਰਨ, ਜਾਂ ਫਿਰ ਮਤਲਬ ਉਹਨਾਂ ਦਾ ਨਾਮ ਹੈ ਜਿਹੜਾ ਕਿਤੇ ਨਜ਼ਰ ਨਹੀਂ ਆ, ਨਵਜੋਤ ਕੌਰ ਸਿੱਧੂ ਨੂੰ ਇੱਥੋਂ ਦੀ ਟਿਕਟ ਨਾ ਦੇਣੀ ਹੋਵੇ, ਜਾਂ ਜੋ ਵੀ ਨਾਰਾਜ਼ਗੀ ਦੇ ਕਾਰਨ ਉਹਨਾਂ ਦੇ ਰਹੇ ਸੀਗੇ, ਉਹਨਾਂ ਦਾ ਆਪਣਾ ਨਜ਼ਰੀਆ ਸੀਗਾ। ਪਰ ਕਰਤਾਰਪੁਰ ਲਾਂਘੇ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਦਾ ਸਟੈਂਡ ਜਿਹੜਾ ਸੀਗਾ, ਜਾਂ ਪਹਿਲਕਦਮੀ ਸੀਗੀ, ਉਪਰਾਲਾ ਜਿਹੜਾ ਸੀਗਾ, ਬਿਲਕੁਲ ਉਹ ਸਰਾਹਨੀਏ ਹੈ, ਤੇ ਉਹਨਾਂ ਨੂੰ ਉਸ ਦਾ ਕ੍ਰੈਡਿਟ ਮਿਲਣਾ ਚਾਹੀਦਾ ਜੋ ਕਿ ਕੈਪਟਨ ਸਰਕਾਰ ਜਾਂ ਕੋਈ ਵੀ ਉਹਨਾਂ ਨੂੰ ਨਹੀਂ ਦੇ ਰਿਹਾ। ਪਰ ਹਾਂ, ਸੁਨੀਲ ਜਾਖੜ ਨੇ ਆਪਣੇ ਇੱਕ ਕਮੈਂਟ ਵਿੱਚ ਇਹ ਗੱਲ ਜ਼ਰੂਰ ਕਹੀ ਹੈ, ਉਹ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਰਾਜਾ ਬੜਿੰਗ ਨੇ ਵੀ ਜਿਹੜਾ ਉਹਨਾਂ ਦਾ ਸਾਥ ਦਿੱਤਾ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਜਿਹੜਾ ਨਵਜੋਤ ਸਿੰਘ ਸਿੱਧੂ ਦਾ ਸਿੱਧਾ ਸਿੱਧਾ ਕਰਤਾਰਪੁਰ ਲਾਂਘੇ ਨੂੰ ਹੈ ਜਿਹੜਾ ਅੱਗੇ ਤੋਰਨ ਦੇ ਵਿੱਚ ਹੱਥ ਹੈ। ਬਿਲਕੁਲ, ਕਿਉਂਕਿ ਇਹ ਸਭ ਨੂੰ ਆਪਾਂ ਸਭ ਨੂੰ ਨਜ਼ਰ ਆ ਰਿਹਾ ਨਾ, ਕਿੰਨੀ ਸਾਰੀ ਨਾਰਾਜ਼ਗੀ ਉਸ ਟਾਈਮ ਨਵਜੋਤ ਸਿੰਘ ਸਿੱਧੂ ਨੂੰ ਚੱਲਣੀ ਪਈ ਸੀਗੀ ਉੱਥੇ ਜਾਣ ਦੇ ਪ੍ਰਤੀ, ਉੱਥੇ ਜਾ ਕੇ ਮਤਲਬ ਜੋ ਵੀ ਗੱਲਬਾਤ ਉਹਨਾਂ ਨੇ ਕੀਤੀ ਉਸ ਨੂੰ ਲੈ ਕੇ ਬਹੁਤ ਦੇਸ਼ ਦੇ ਵਿੱਚ ਉਹਨਾਂ ਨੂੰ ਟਿੱਕਾ ਟਿੱਪਣੀ ਜਿਹੜੀ ਆ ਉਹ ਲੋਕਾਂ ਦੀ ਆ, ਵਿਰੋਧੀ ਪਾਰਟੀਆਂ ਦੀ ਆ, ਆਪਣੀ ਹੀ ਪਾਰਟੀਆਂ ਵੀ ਉਹੀ ਬਣੇ ਹੋਏ ਸੀਗੇ ਕਿ ਜਾ ਕੇ ਉਹਨਾਂ ਨੇ ਇਮਰਾਨ ਖਾਨ ਦੇ ਨਾਲ ਹੱਥ ਮਿਲਾਇਆ, ਜਾਂ ਉਹ ਕਾਰਨ ਨਹੀਂ ਦੇਖੇ ਗਏ ਸੀ ਕਿ ਉਹਨਾਂ ਦੇ ਪਿੱਛੇ ਕਾਰਨ ਕੀ ਨੇ, ਕਰਤਾਰਪੁਰ ਲਾਂਘੇ ਨੂੰ ਲੈ ਕੇ ਉਹਨਾਂ ਦਾ ਮਿਲਾਪ ਹੋਇਆ, ਜਾਂ ਉਹ ਖਿਡਾਰੀ ਸੀਗੇ, ਦੋਸਤ ਸੀਗੇ ਇੱਕ ਦੂਸਰੇ ਦੇ, ਜਾਂ ਕੋਈ ਵੀ ਕਾਰਨ। ਬਿਲਕੁਲ, ਤੇ ਰੂਬੀ ਇੱਥੇ ਬ੍ਰੇਕ ਦਾ ਵੇਲਾ ਹੋ ਗਿਆ, ਬਾਕੀ ਦੀਆਂ ਖਬਰਾਂ ਤੇ ਚਰਚਾ ਕਰਾਂਗੇ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਅਖਬਾਰ ਹਾਜ਼ਰ ਹੈ।